लुडन मंडी डॉट पी के चैनल देखने वाले तमाम मौजूद दोस्तों साड़ी तरफ अस्सलाम वालेकुम। दोस्तों अगर साहिवाल चोली स्थानी बछड़ियाँ तुम खरीदना चाहते हो तो इस वीडियो में तुम शुरू तो लैके आखिर तक वाच करना है। इस मंडी के मौजूद दोस्तों से गल करना है कि अज्ञा रेट की मांग रहे हैं नसल के वसन के बारे में कहते हैं। अस्सलामुअलैकुम सर। वालेकुम सलाम व रहमतुल्लाहि व बरकातुहू। सर की नाम है? मोहम्मद इरफान। इरफान साहब थोड़ी वीडियो माशाल्लाह पहले भी चैनल पर अपलोड होती रहती है तो अज कि नग लैके आए हो? नागपुरी गड्डी आई है लाला। गड्डी लेके आयो? हाँ, ते 40 नग लेके आयो। मंडी दी सूरत हाल की चल रही है? पोजीशन की चल बस गुजारा है भाई जान, जेड़ा मैं समझो 500,000 कोई खा गया कोई दे गया, महंगाई है पर्ची खत्म कर रहे वाल तो सारा कोई ठीक है वे तो सीधी गाल करो तेरे सामने लाते देखना कोई गाहक नजर नहीं आता माल उए कड़े तिया यो को जेवे जड़ा को जेवे तारे सामने। मतलब तुहाडे बकोल जिस तरह तुसी तजिया कर रहे हो कि मंडी दे विच गाहक नहीं है, मंदा चल रही है? हां मंदी है, परची दे विच तो गाहक नहीं आंदा सर जी, महंगाई इन्नी है गाहक कित्थे आवे, 400 मान कर गाह हो गया है, तूड़ी महंगी हो गई है, पानी मुलदा है ते अरशे मुलदी है, पानी दा ते पिलाण वाला कोई सिलसिला नहीं है, ठेकेदार बने फिरदे ने सानू ठेका देवे ते सवेरे लैटरिन भी इत्थे होसन जी। इरफान साहब इस इंतजामिया मैनेजमेंट जेहड़ी टीम है उनां कोल ए बहुत ज्यादा परेशान ने, लिहाजा उस दा सलूशन साडे कोल नहीं है। पिलवावे ने ते हलाल माल है, कुते पानी पिलवावे ने बेज़बान जानवर है ते नहीं बोल सकदा, वाली बोलदे कहीं कोल मांगदे पी के नहीं की कुआ के जी जी। पानी दा इशू बिल्कुल इत्थे दा बहुत شدید है انتہائی जेहड़ा के इत्थे पानी मजवादन क्या नहीं यार, टाइम क्या नहीं बच्चे दवावण कीते टाइम है ते पिलवावण कीते टाइम क्या नहीं, तरीका ही ना दा पर्ची 500 दी कोई गरीब 500 जिंदे कोल ना आवे जबरदस्ती उके ना नीता रखना ता ख्याल अभी तई कड़ा रहे जी। मेरा ख्याल है कि तजिया भरपूर इरफान साहब इतों मंडी दे जेड़े के इत्थे कमियां कुताइयां ने ओदे ते भरपूर करदे ने हर दफा भाई। लैटरिन क्या नहीं तगर पेशाब करन दी जगह क्या नहीं, पानी वाले होज क्या नहीं, किडे वणू बा पर्चियां दा पता है कि ता लख रुपए दी सेल ते लैटरिन है क्या नहीं बनवाया ठेकेदार है ना के गाल करे सो हक दी करे सो भावे कहीं कावड़ लगे सर जी इमरान खान ने ते भावे कोई भी है सदा रे। हाँ जी जी मेरे ख्याल कि असं वापस आने जी, थोड़ा पैगाम पहुँच गया जी, इंशाल्लाह मुकम्मल अगे जाके ईमानदारी नाल बगैर कटेंगे तो असं वीडियो थोड़ी अपलोड करनी है। अच्छा ये बारे की कहते हो नसल कड़ी है जी? चोलिस्तानी नसल है सर। चोलिस्तानी इस टाइम अगर गोश्त का आइडिया पूछा जाए थोड़े को कि करोगे तुम? डेढ़ मान वजन है। डेढ़ मान पक्का जी? थोड़े वजन से काफ़ी दोस्त ने जो कि सवाल निशान ला देंगे ने कि तुम वजन ज्यादा दसते हो मतलब सामने वाल बिल्कुल हूँ तो 5 किलो 10 किलो तो कुकर निकल आने वाली बच्ची बिल्कुल जी जबरदस्त हो गया जी माशाल्लाह भरपूर तुसी अंदाज ना तुसी सानू वापस रिप्लाई किया जी। अच्छा रेट के बारे की कहते हो? रेट ही ना सर जी 55,000 मंगने 45 की कीती है ये। अच्छा सीधी गाल करो 500,000 बच गया था डेढ़ सौ दे देसो जी तुसी जिन्ने की दी खरीद के आए हो तो माशाल्लाह तुसी वो भी रेट साडे नाल शेयर करता है जबरदस्त हो गया जी। अगे जाके नंबर दो नूं फोकस करो जी, ए बारे की कहते हो? वो भी नसल चोलिस्तानी? ओए चोलिस्तानी नसल है सर जी। अच्छा जी ते मुंह च वो भी खीरी है? खीरी खीरी सारिया खीरियां सारिया खीरियां लेके आए हो। वजन दे बारे की कहते हो? वजन इंदा है डू माना दू माने प्योर चोलिस्तानी नसल दी लग रही है माशाल्लाह तेरे सामने सर जी बिल्कुल जी जबरदस्त लार्ज है जी जी बिल्कुल। रेट दे बारे की कहंदे हो? रेट इना मंगे सर जी 75,000 फुल प्यार मोहब्बत कंसेशन करके किना कर दे 55,000 दी की दी फाइनल 65,000 दी तारे की जी आखरी रेट तोड़ तक आ चुका माशाल्लाह जेड़े के खरीदारी या परचेसिंग करके इस मंडी विच आंदे ने वो भी रेट तुसी आज शेयर कर रहे हो? हां लैटरिन से ज्यादा पानी वाली होज बनवावे नहीं है मेहरबानी करन ता पर्ची वाला ठेका खत्म कर रहे हैं। हां जी बिल्कुल जी आदे ने व्यापारी कमा देवे ने क्या कमावे ना शाम को 2,000 कमा देवे ने नहीं घर आंदा गाला नहीं करनी। जी मेरा ख्याल है कि मंडी जी कि पाकिस्तान के दूसरे नंबर पर आती है लुडन मंडी ओदी पोजीशन है तुसी अच्छी तरह संगीनी है ओदा इजहार कर रहे हो कि इत्थे पानी की कमी है बाकी लैटरीन दिया मसले मसाइल ने ते ओदे बारे ते मेरे ख्याल है कि एदा एक्शन हुकूमती लेवल ते ही लिया जा सकता है इंतजामिया दी अगर परची दे बारे कहंदे हो ते एदी नीलामी हुंदी हर साल ओ जिहड़े भरा साडे बैठे ने बाहर परचियां देंदे ते ओ मेरे ख्याल पैसे दे के बैठे ने यार दे के बैठे ने कि उन्हां दा फर्ज है ठेका जो तो भरी जांदा ते फिर बाथरूम बनवावे पानी वाला होज भी आवे क्योंकि असी जो तो गड्डी दी पार्किंग नहीं लैंदे मंडी जाओ ते फिर ना लावे बाथरूम दा नहीं आगे फिर गड्डी दी पार्किंग ही ना लावे बाथरूम होवे पानी दा निजाम होवे हर शय होवे भजन तेरे सामने लाते कोई शय होवे खावण पीता महंगाई ता डू नान किनो ते छोले किनो ते 100 रुपया दो चा जिम्मे बंदा दुबई गया खड़ा होवे जी बिल्कुल जी। मिलावट के इशू इतने काफ़ी ज़्यादा आ रही है जी। मोबाइल नंबर असी थोड़े ना शेयर करवाने जी, जरा कस्टमर उन्होंने को आए हैं उन्होंने गल कर रहे हैं नंबर जरा तुम उन्होंने नाल आयो मोबाइल नंबर जरा दसो नंबर की थोड़ा लिखो 0301 जी जी 6831850 850 तुहाडी स्क्रीन ते इन्हां दा मोबाइल नंबर आ चुका जी। अगर बछड़ियां ते रेट पसंद होन इस नंबर ते राबता करके तुसीं इन्हां कोल खरीदारी कर सकदे हो। अगे चलने आ जी काफ़ी होर भरा ने जिहड़े कि बछड़ियां लैके इस मंडी दे विच मौजूद ने रेटां दी सूरत हाल उन्हां कोल भी पुछ लैने आ कि अज दे रेट ओह की मंग रहे ने जी। अस्सलामुअलैकुम सर। वालेकुम सलाम। सर की नाम है तुहाडा? अहमद। अच्छा अहमद साहब घर दी लैके आए हो बछड़ी या कारोबार कर दे हो? कारोबार कारोबार कर दे हो। अज किन्ने कि नग लैके आए हो? सिर्फ दो
दो लेके आए हो, कुछ सेल भी होए ने? सेल नहीं होए, मतलब 12 के करीब टाइम है सेल नहीं होए, तो अज मंदा ही आखा जा सकता है कि मंडी की सूरत हाल इस तरह की चल रही है। अच्छा, रेट के बारे की कहते, मुँह चुखी रही है खीरी, तो रेट किन्ना कर दियो, फाइनल रेट दसो सानू। एदा कर रहे हैं 90,000, ਇਹਦੇ ਵਿੱਚ ਮਜ਼ੀਦ ਕਮੀ ਪੇਸ਼ੀ ਹੋ ਸਕਦੀ ਹੈ? ਹਾਂ ਹੋ ਸਕਦੀ। ਕਿੰਨੀ ਕਰੋਗੇ ਫੁੱਲ ਕਨਸੈਸ਼ਨ? 80 ਦੇ ਦੇਵਾਂਗੇ ਜੀ। ਆਖਰੀ ਰੇਟ ਤੁਹਾਡਾ ਘਾ ਚੁੱਕਾ ਜੀ, ਮੋਬਾਈਲ ਨੰਬਰ ਜ਼ਰਾ ਦੱਸੋ, ਮੋਬਾਈਲ ਨੰਬਰ ਕੀ ਤੁਹਾਡਾ? 0309 ਜੀ 081134 2134 ਤੁਹਾਡੀ ਸਕਰੀਨ 'ਤੇ ਇਹਨਾਂ ਦਾ ਮੋਬਾਈਲ ਨੰਬਰ ਆ ਚੁੱਕਾ ਜੀ। ਅਗਰ ਇਹਨਾਂ ਦੀ ਬਛੜੀ ਅਤੇ ਰੇਟ ਪਸੰਦ ਹੋਣ, ਇਸ ਨੰਬਰ 'ਤੇ ਰਾਬਤਾ ਕਰਕੇ ਤੁਸੀਂ ਇਹਨਾਂ ਕੋਲ ਖਰੀਦਦਾਰੀ ਕਰ ਸਕਦੇ ਹੋ। ਮਜ਼ੀਦ ਅੱਗੇ ਚੱਲਦੇ ਹਾਂ ਜੀ, ਰੇਟਾਂ ਦੀ ਸੂਰਤ ਹਾਲ ਦਾ ਅੰਦਾਜ਼ਾ ਕਰਨਾ ਹੈ ਕਿ ਅੱਜ ਦੇ ਰੇਟ ਇਸ ਮੰਡੀ ਦੇ ਕੀ ਚੱਲ ਰਹੇ ਨੇ ਜੀ। ਮਦਰ ਸਾਹਿਬ ਮੰਡੀ ਦੇ ਵਿੱਚ ਆਪਣੇ ਜਾਨਵਰ ਲੈ ਕੇ ਮੌਜੂਦ ਨੇ, ਪਹਿਲੇ ਵੀ ਵੀਡੀਓ ਇਹਨਾਂ ਦੀ ਅਪਲੋਡ ਹੁੰਦੀਆਂ ਰਹਿੰਦੀਆਂ ਨੇ ਚੈਨਲ 'ਤੇ, ਅੱਜ ਕੀ ਕੰਡੀਸ਼ਨ ਚੱਲ ਰਹੀ ਹੈ ਉਹਨਾਂ ਕੋਲ ਪੁੱਛਣੇ ਆ ਜੀ। ਅਸਲਾਮ ਵਾਲੇਕੁਮ ਸਰ। ਵਾਲੇਕੁਮ ਸਲਾਮ। ਮਦਰ ਸਾਹਿਬ ਅੱਜ ਕਿੰਨੇ ਕੁ ਨਗ ਲੈ ਕੇ ਖੜੇ ਹੋ, ਕੀ ਪੁਜੀਸ਼ਨ? ਅੱਜ ਜਾਨਵਰ ਹੈ ਨਾ ਆਪਣੇ ਕੋਲ 20 ਤਕਰੀਬਨ। 20 ਇੱਕ ਨੇ, ਅਤੇ ਮੰਡੀ ਦੀ ਸੂਰਤ ਹਾਲ ਅਗਰ ਤੁਹਾਡੇ ਕੋਲ ਪੁੱਛਿਆ ਜਾਵੇ, ਮਾਸ਼ਾਅੱਲਾ ਤੁਸੀਂ ਪ੍ਰੋਪਰ ਮੁਸਲਸਲ ਆਉਣ ਵਾਲੇ ਹੋ ਮੰਡੀ ਦੇ ਵਿੱਚ, ਅੱਜ ਦੀ ਪੁਜੀਸ਼ਨ ਕੀ ਚੱਲ ਰਹੀ ਹੈ, ਤੇਜ਼ੀ ਹੈ ਮੰਦਾ, ਕੀ ਕਹਿਣਾ ਚਾਹੁੰਦੇ ਹੋ? ਇਸ ਜਾਨਵਰ ਨੂੰ ਤਾਂ ਰੇਟ ਬਹੁਤ ਤੇਜ਼ ਹੈ, ਅੱਗੋਂ ਲੈਣ ਵਾਲਾ ਜਿਹੜਾ ਗਾਹਕ ਨਹੀਂ ਆ ਰਿਹਾ। ਗਾਹਕ ਉਨੇ ਪੈਸੇ ਮਤਲਬ ਉਤਨੇ ਦੇਣ ਨੂੰ ਤਿਆਰ ਨਹੀਂ ਹੈ ਜਿੰਨੇ ਕਿ ਇਹਨਾਂ ਦਾ ਜਾਨਵਰਾਂ ਦਾ ਰੇਟ। ਜਾਨਵਰਾਂ ਦਾ ਰੇਟ ਜ਼ਿਆਦਾ, ਲੇਕਿਨ ਗਾਹਕ ਜਿਹੜਾ ਉਹ ਮੁੱਲ ਘੱਟ ਲਾ ਰਹੀ ਹੈ। ਅਤੇ ਲੇਕਿਨ ਆਏ ਕਿ ਓਵਰਆਲ ਕਿੰਨਾ ਕਸਟਮਰ ਆਇਆ ਜਿਹੜਾ ਕਿ ਇਸ ਮੰਡੀ ਦੇ ਵਿੱਚ? ਬਾਕੀ ਮੰਡੀ ਦੀ ਸੂਰਤ ਹਾਲ ਤੋਂ ਉਹ ਵੀ ਮਾਯੂਸ ਲੱਗਦਾ ਕਿ ਰੇਟ ਜ਼ਿਆਦਾ ਨੇ, ਜੇ ਵੀ ਪੈਸੇ ਥੋੜ੍ਹੇ ਲੈ ਕੇ ਆਏ ਨੇ, ਅਤੇ ਮਹਿੰਗਾਈ ਦਾ ਯਕੀਨਨ ਉਹ ਵਾਕਿਫ ਨਹੀਂ ਨੇ ਜਾਂ ਜਾਣ ਬੁੱਝ ਕੇ ਕਰ ਰਹੇ ਨੇ, ਤਾਂ ਕੀ ਕਹਿੰਦੇ? ਬਸ ਵਾਕਿਫ ਤਾਂ ਸਾਰੇ ਨੇ, ਬਸ ਜਾਣ ਬੁੱਝ ਕੇ ਰੇਟ ਜਿਹੜਾ ਘੱਟ ਲਾਉਂਦੇ ਨੇ, ਜਾਨਵਰ ਦਾ ਪੂਰਾ ਰੇਟ ਨਹੀਂ ਲਾ ਰਹੇ। ਪੂਰਾ ਰੇਟ ਨਹੀਂ ਲਾ ਰਹੇ। ਅੱਛਾ ਜੀ, ਅਸੀਂ ਜਾਨਵਰਾਂ 'ਤੇ ਆਉਂਦੇ ਹਾਂ, ਸ਼ੁਰੂ ਕਰਨੇ ਹਾਂ ਪਹਿਲੇ ਨੰਬਰ ਤੋਂ, ਇਹ ਕਿਹੜੀ ਨਸਲ ਦੀ? ਇਹ ਚੋਲਿਸਤਾਨੀ। ਚੋਲਿਸਤਾਨੀ ਹੈ, ਅਤੇ ਇਸ ਟਾਈਮ ਇਹਦਾ ਵਜ਼ਨ ਕਿੰਨਾ ਹੋ ਚੁੱਕਾ ਜੀ? ਵਜ਼ਨ ਆ ਤਕਰੀਬਨ 3.5 ਮਾਣਾ। ਅਤੇ ਮੂੰਹ ਚ ਖੀਰੀ ਹੈ ਜੀ? ਖੀਰੀ ਹੈ ਮੂੰਹ ਚ ਖੀਰੀ ਹੈ। ਡਿਮਾਂਡ ਕਿੰਨੀ ਕਰਦੇ ਹੋ ਤੇ ਫੁੱਲ ਪਿਆਰ ਮੁਹੱਬਤਰਾ ਰੇਟ ਦੱਸੋ? ਡਿਮਾਂਡ ਇਹਦੀ ਫਾਈਨਲ 85,000 ਰੁਪਇਆ, ਰੇਟ 95। ਰੇਟ 95 ਡਿਮਾਂਡ ਕਰਦੇ ਹੋ, ਅਗਰ ਕੋਈ ਦੋਸਤ 85 ਤੇ ਐਗਰੀ ਹੋਵੇ ਤੇ ਤੁਸੀਂ ਸੇਲ ਕਰ ਦਿਓਗੇ? ਮਾਸ਼ਾਅੱਲਾ ਜੀ, ਜ਼ਬਰਦਸਤ ਹੋ ਗਿਆ, ਪਿਓਰਟੀ ਇਹਦੇ ਵਿੱਚ ਝਲਕ ਰਹੀ ਹੈ, ਨਜ਼ਰ ਆ ਰਹੀ ਹੈ ਕਿ ਜਿਹੜੇ ਚੋਲਿਸਤਾਨ ਦੇ ਰੰਗ ਨੇ ਉਹ ਇਸ ਬਛੜੀ ਦੇ ਵਿੱਚ ਪੂਰੇ ਮੌਜੂਦ ਨੇ। ਅਤੇ ਅੱਗੇ ਚੱਲਿਆ ਜੀ, ਨੰਬਰ 2 ਨੂੰ ਫੋਕਸ ਕਰੀਏ ਜੀ, ਇਹਦੇ ਬਾਰੇ ਗੱਲ ਕਰ ਲਈਏ। ਅੱਛਾ ਜੀ, ਇਹਦੇ ਬਾਰੇ ਕੀ ਕਹਿੰਦੇ ਹੋ? ਨਸਲ ਮੂੰਹ ਚੁੱਕੀ ਹੈ, ਵਜ਼ਨ ਕਿੰਨਾ? ਮੂੰਹ ਦੇ ਵਿੱਚ 2 ਦਾਂਤ ਹੋ ਚੁੱਕੀ ਹੈ ਜੀ ਜੀ, ਬਿਲਕੁਲ ਜਵਾਨ ਹਨ। ਇਹ ਬੱਚੇ ਜਿਹੜੇ ਤੁਹਾਨੂੰ ਦਿਖਾ ਰਹੇ ਨਾ, ਇਹ ਬਿਲਕੁਲ ਜਵਾਨ ਹਨ, ਜਾਂਦਿਆਂ ਤਿਆਰ ਹੋ ਜਾਣ, ਕ੍ਰਾਸ ਜਾਂਦਿਆਂ ਕ੍ਰਾਸ ਹੋ ਸਕਦੇ ਨੇ ਅਗਰ ਬਰੀਡਰ ਇਹਨਾਂ ਵਿੱਚ ਖੜਾ ਕੀਤਾ ਜਾਵੇ ਤੇ, ਇਹ ਤੇ ਮਤਲਬ ਜਾਂਦਿਆਂ ਕ੍ਰਾਸ ਹੋ ਜਾਣਗੇ, ਜਾਂਦਿਆਂ ਕ੍ਰਾਸ ਹੋ ਜਾਣਗੇ, 5-10 ਦਿਨ ਮਹੀਨੇ ਦੇ ਵਿੱਚ, ਐਵੇਂ ਮਹੀਨੇ ਦੇ ਵਿੱਚ ਤਿਆਰ ਹੋ ਜਾਣ। ਜ਼ਬਰਦਸਤ ਹੋ ਗਿਆ ਜੀ, ਤੇ ਬਾਕੀ ਰੇਟ ਦੇ ਬਾਰੇ ਕੀ ਕਹਿੰਦੇ ਹੋ? ਰੇਟ ਇਹਦਾ 85,000। 85,000 ਇਹ ਜੋੜੀ ਦਾ? 85-85 ਤੁਸੀਂ ਸਾਡੇ ਨਾਲ ਸ਼ੇਅਰ ਕੀਤਾ? 85,000 ਫਾਈਨਲ, 75 ਦੀ ਮਿਲ ਜਾਏਗੀ ਜੀ। ਆਖਰੀ ਰੇਟ ਤੁਹਾਡੇ ਤੱਕ ਆ ਚੁੱਕਾ, ਮਾਸ਼ਾਅੱਲਾ ਇਹਦੇ ਵਿੱਚ ਮਜ਼ੀਦ ਤੁਸੀਂ ਕਮੀ ਕਰ ਦਿੱਤੀ, ਬਿਹਤਰੀਨ ਹੋ ਗਿਆ। ਅੱਗੇ ਚੱਲਿਆ ਜੀ, ਲਾਲ ਚੀਨੀ ਖੜੀ ਹੈ, ਨਸਲ ਇਹ ਵੀ ਮਾਸ਼ਾਅੱਲਾ ਚੋਲਿਸਤਾਨੀ। ਚੋਲਿਸਤਾਨੀ, ਅੱਜ ਤੁਸੀਂ ਮਾਲ ਚੋਲਿਸਤਾਨੀ ਲੈ ਕੇ ਖੜੇ ਹੋ, ਜਿੰਨਾ ਵੀ ਆਇਆ ਇਹਦੇ ਵਿੱਚ ਸਾਹੀਵਾਲ ਅੱਜ ਨਹੀਂ ਹੈ? ਨਹੀਂ, ਪਿਓਰ ਚੋਲਿਸਤਾਨੀ। ਵੈਸੇ ਤੁਹਾਡੇ ਕੋਲ ਸਾਹੀਵਾਲ ਨਸਲ ਦੀ ਬਛੜੀਆਂ ਵੀ ਹੁੰਦੀਆਂ ਨੇ? ਹਾਂਜੀ। ਖਰੀਦਦੇ ਹੋ ਤੁਸੀਂ? ਤੁਹਾਡੇ ਪੁਆਇੰਟ ਤੱਕ ਕੋਈ ਦੋਸਤ ਰਾਬਤਾ ਕਰੇ ਕਿ ਤੁਸੀਂ ਪਰਚੇਜ਼ਿੰਗ ਕਰਕੇ ਜਾਂ ਮੌਜੂਦ ਹੋਈਆਂ ਦੇ ਸਕਦੇ ਹੋ? ਬਿਲਕੁਲ, ਆਨਲਾਈਨ ਕਾਰਗੋ ਦੀ ਸਹੂਲਤ ਮੌਜੂਦ ਹੈ ਤੁਸੀਂ? ਅੱਛਾ ਜੀ, ਹੁੰਦਾ ਹੈ ਛੁੱਟੀ ਵਾਲਾ ਜਿੱਥੋਂ ਪੂਰੇ ਪਾਕਿਸਤਾਨ ਦੇ ਵਿੱਚ ਸੇਲ, ਮਤਲਬ ਕਾਰਗੋ ਦੀ ਸਹੂਲਤ ਤੁਹਾਡੇ ਕੋਲ ਹੈ, ਕੋਈ ਦੋਸਤ ਰਾਬਤਾ ਕਰੇ ਤੇ ਤੁਸੀਂ ਉਹਨਾਂ ਦੀ ਦਹਲੀਜ਼ ਤੇ ਉਹਨਾਂ ਦੇ ਘਰ ਪਹੁੰਚਾ ਸਕਦੇ ਹੋ? ਇਨਸ਼ਾਅੱਲਾ ਜੀ, ਬਿਲਕੁਲ ਬਿਲਕੁਲ ਜੀ, ਜ਼ਬਰਦਸਤ ਹੋ ਗਿਆ। ਅੱਛਾ ਜੀ, ਇਹਦੇ ਬਾਰੇ ਰੇਟ ਦੇ ਬਾਰੇ? ਇਹ ਜੋੜੀ ਹੈ ਤੇ ਉਹ ਅੱਗੇ ਇੱਕ ਬੱਚੀ ਖੜੀ ਜੀ ਜੀ, ਜੋੜੀ ਜੀ ਜੀ, ਜੋੜੀ ਦਾ ਕਰੋ, ਜੋੜੀ ਨੂੰ ਫੋਕਸ ਕਰੋ ਜੀ ਜੀ। ਅੱਛਾ ਜੀ, ਇਸ ਟਾਈਮ ਵਜ਼ਨ ਕਿੰਨਾ ਹੋ ਚੁੱਕਾ? ਕਸਟਮਰ ਵੀ ਤੁਹਾਡੇ ਕੋਲ ਆ ਚੁੱਕੇ ਨੇ ਤਕਰੀਬਨ 4-4 ਮਣ? 4-4 ਮਣ ਹੈ ਤੇ ਰੇਟ ਕੀ ਕਹਿੰਦੇ ਹੋ? ਰੇਟ ਜੋੜੀ ਦਾ 1,80,000 ਫਾਈਨਲ। ਫਾਈਨਲ ਹੈ ਜੀ, ਮਜ਼ੀਦ ਕਮੀ ਜ਼ਰਾ ਕਰ ਦਿਓ ਦੋਸਤਾਂ ਨੂੰ। 1,70,000 ਫਾਈਨਲ, 1,70 ਦੀ ਹੋ ਜਾ ਜੀ, 1,70 ਸਾਡੇ ਬ੍ਰਾਂ ਨੇ ਫਾਈਨਲ ਰੇਟ ਸ਼ੇਅਰ ਕੀਤਾ। ਮਾਸ਼ਾਅੱਲਾ ਜੀ, ਹਵਾਨੇ ਦੀ ਕੰਡੀਸ਼ਨ ਇਹਨਾਂ ਦੀ ਬਕਾਇਆ ਜਿਸਾਮਾਂ ਤੋਂ ਬਿਲਕੁਲ ਲੱਗ ਰਹੀ ਹੈ ਕਿ ਇਹਨੇ ਬਸ ਚੰਦ ਦਿਨਾਂ ਬਾਅਦ ਕ੍ਰਾਸ ਅਗਰ ਬਛੜਾ ਖੜਾ ਕੀਤਾ ਜਾਵੇ ਇਹਨਾਂ ਦੇ, ਬਿਲਕੁਲ ਜਾਂਦਿਆਂ ਕ੍ਰਾਸ ਹੋ ਜਾਣਗੀਆਂ। ਜ਼ਬਰਦਸਤ ਹੋ ਗਿਆ। ਬਾਕੀ ਇਹਨਾਂ ਦਾ ਦੁੱਧ ਦਾ ਰਿਕਾਰਡ ਕਿੰਨਾ ਹੈ ਸਾਡੇ ਦੋਸਤ ਜਿਹੜੇ ਕਿ? ਇਹ ਬਿਲਕੁਲ ਜਿਹੜੇ ਪਹਿਲੇ ਸੂਏ ਤੇ ਦੇਵਣਗੇ 10-12 ਕਿਲੋ ਜੀ ਜੀ, ਦੂਸਰੇ ਸੂਏ 15-16 ਲੀਟਰ ਕਰ ਜਾਣ। ਅੱਛਾ ਜੀ ਜੀ, ਤੇ ਮਤਲਬ ਹਰ ਜਦੋਂ ਕਿ ਸਵਾਈ ਹੁੰਦੀ ਹੈ ਇੱਕ ਤੋਂ ਦੂਸਰਾ ਜਿਹੜਾ ਘਟਾ ਫਸਟ ਟਾਈਮਰ ਸੈਕੰਡ ਟਾਈਮਰ ਦੁੱਧ ਇਨਕਰੀਜ਼ ਹੁੰਦਾ ਹੈ? ਪਹਿਲੇ ਸੂਏ ਦੇ ਵਿੱਚ ਦੁੱਧ ਘੱਟ ਹੁੰਦਾ ਜੀ ਜੀ, ਦੂਸਰੇ ਸੂਏ ਦੇ ਵਿੱਚ ਦੁੱਧ ਵਧਾ ਜਾਂਦੀ ਨੇ। ਬਾਕੀ ਇੱਥੋਂ ਦੀ ਓਵਰਆਲ ਕੰਡੀਸ਼ਨ ਕੀ ਹੈ? ਤੁਸੀਂ ਚੋਲਿਸਤਾਨ ਦੇ ਇਲਾਕੇ 'ਚ ਖਰੀਦਦਾਰੀਆਂ ਕਰਦੇ ਹੋ ਆਪਣੇ ਜਾਨਵਰਾਂ ਦੀਆਂ, ਅਤੇ ਬਾਕੀ ਜਿਹੜੇ ਕਿ ਸਾਡੇ ਪਾਕਿਸਤਾਨ ਦੇ ਕੁਝ ਐਸੇ ਇਲਾਕੇ ਨੇ ਜਿਹੜੇ ਕਿ ਸਰਦ ਇਲਾਕੇ ਨੇ, ਉੱਥੇ ਜਾ ਕੇ ਐਡਜਸਟ ਹੋ ਸਕਦੀਆਂ ਨੇ? ਮਤਲਬ ਇਹ ਇੱਥੇ ਮਕਾਮੀ ਬਰੀਡ ਹੈ ਪਾਕਿਸਤਾਨ ਦੀ, ਅਤੇ ਮੁਲਕ ਦੇ ਹਰ ਕੋਨੇ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਐਡਜਸਟ ਕਰ ਸਕਦੀਆਂ ਨੇ? ਬਿਲਕੁਲ, ਤੁਸੀਂ ਐਗਰੀ ਹੋ ਇਸ ਚੀਜ਼ ਦੇ ਨਾਲ? ਬਿਲਕੁਲ, ਇਹ ਰੋਹੀ ਦੀਆਂ ਬੱਚੀਆਂ ਨੇ, ਜਿੱਥੇ ਮਰਜ਼ੀ ਚਲੀਆਂ ਜਾਣ, ਇਹਨਾਂ ਨੂੰ ਗਰਮੀ ਸਰਦੀ ਨਾਲ ਕੋਈ ਗਰਮੀ ਸਰਦੀ ਨਾਲ ਫ੍ਰੀਜ਼ਨ ਦਾ ਪ੍ਰੋਬਲਮ, ਬਾਕੀ ਜਿਹੜੀਆਂ ਕਿ ਫ੍ਰੀਜ਼ਨ ਦਾ ਪ੍ਰੋਬਲਮ ਹੈ ਇਹਨਾਂ ਦਾ ਕੋਈ ਪ੍ਰੋਬਲਮ
ਇਹ ਵੱਛੀ ਚੁੱਲਸ ਤਾਂ ਨਹੀਂ ਕਾਲੇ ਰੰਗ ਦੀ ਇਹ 75,000 ਦੀ ਅੱਛਾ ਜੀ ਜੀ ਫਾਈਨਲ 70 ਦੀ ਮਿਲ ਜਾਏਗੀ ਜ਼ਬਰਦਸਤ ਹੋ ਗਿਆ ਜੀ ਅੱਗੇ 1, 2, 3, 4, 5 ਚੁਲਸਤਾਨੀ ਬੱਚਿਆਂ ਦੇ ਗਰੁੱਪ ਤੇ ਫੋਕਸ ਕਰੋ ਇੱਕ ਇੱਕ ਕਰਕੇ ਜੀ ਪੰਜ ਅੱਛਾ ਜੀ ਇਹ ਚੁਲਸਤਾਨੀ ਗਰੁੱਪ ਤੇ ਅੱਛਾ ਗਰੁੱਪ ਤੇ ਜੀ ਤੁਸੀਂ ਗਰੁੱਪ ਬਣਾ ਲਿਆ ਪਿਓਰ ਚੁਲਸਤਾਨੀ ਪਿਓਰ ਚੁਲਸਤਾਨੀ ਮਾਸ਼ਾਅੱਲਾ ਜੀ ਲਾਲ ਚੀਨੀਆਂ ਇੱਥੇ ਸਾਨੂੰ ਨਜ਼ਰ ਆ ਰਹੇ ਨੇ ਚੁਲਸਤਾਨੀ ਰੰਗ ਜਿਹੜੇ ਕਿ ਜਿਨ੍ਹਾਂ ਨੂੰ ਆਖਿਆ ਜਾਂਦਾ ਹੈ ਤੇ ਇਹਨਾਂ ਨੂੰ ਪਹਿਚਾਨਣਾ ਇੰਤਹਾ ਈਜ਼ੀ ਹੈ ਨਸਲ ਦਾ ਕੋਈ ਐਸਾ ਇਸ਼ੂ ਨਹੀਂ ਹੈ ਕੋਈ ਨਾੜੀ ਬੰਦਾ ਵੀ ਆਵੇ ਤੇ ਇੱਥੇ ਤੁਹਾਡੇ ਕੋਲ ਆ ਕੇ ਉਹ ਸੈਟੀਸਫਾਈ ਹੋ ਕੇ ਖਰੀਦਦਾਰੀ ਕਰ ਸਕਦਾ ਜੀ ਜੀ ਅੱਛਾ ਜੀ ਗਰੁੱਪ ਬਣਾ ਦਿੱਤਾ ਤੁਸੀਂ ਇਹ ਪੰਜ ਵੱਛੀਆਂ ਨੇ ਜੀ ਜੀ ਰੇਟ ਇਹਨਾਂ ਦਾ 75,000 ਫੀ ਪੁੱਠਾ ਅੱਛਾ ਜੀ ਇਹ ਪੰਜਾਂ ਦਾ ਅਗਰ ਕੋਈ ਵੀਰ ਲਵੇ ਤਾਂ ਫਾਈਨਲ 70 ਨੂੰ ਮਿਲ ਜਾਣਗੇ ਕਮਾਲ ਹੋ ਗਿਆ ਜੀ ਮਾਸ਼ਾਅੱਲਾ ਮਦਰ ਸਾਹਿਬ ਅੱਜ ਇੰਤਹਾਈ ਮੁਨਾਸਿਬ ਪਿਆਰ ਮੁਹੱਬਤ ਦਾ ਰੇਟ ਦੇ ਰਹੇ ਹੋ ਤੁਸੀਂ ਅੱਜ ਸਾਨੂੰ ਤੇ ਇਹਦੇ ਵਿੱਚ ਮਜ਼ੀਦ ਕੋਈ ਹੈ ਕਮੀ ਤੇ ਤੁਸੀਂ ਫੁੱਲ ਕਨਸੈਸ਼ਨ ਕੀਤੀ ਕੀ ਕਰਦੇ ਹੋ ਫੁੱਲ ਕਨਸੈਸ਼ਨ ਕਰਕੇ ਦੱਸਿਆ ਫੁੱਲ ਰਿਆਇਤ ਕਰਕੇ ਮਾਸ਼ਾਅੱਲਾ ਜੀ ਅੱਗੇ ਜਾ ਕੇ ਕਿੰਨੇ ਮਹੀਨਾ ਬਾਅਦ ਥੋੜੀਆਂ ਵਜ਼ਨ ਵਿੱਚ ਕੰਮ ਇਹ ਵਜ਼ਨ ਚ ਕੰਮ ਨੇ ਤਕਰੀਬਨ 2 ਮਹੀਨਿਆਂ ਤੋਂ ਬਾਅਦ ਕ੍ਰਾਸ ਹੋ ਜਾਣਗੇ ਕ੍ਰਾਸ ਹੋ ਜਾਣਗੀਆਂ ਜ਼ਬਰਦਸਤ ਹੋ ਗਿਆ ਅੱਜ ਦੀ ਡਿਟੇਲ ਮੁਕੰਮਲ ਤਕਰੀਬਨ ਆ ਚੁੱਕੀ ਹੈ ਤੁਹਾਡੇ ਪੁਆਇੰਟ ਦੀ ਜ਼ਰਾ ਫੋਕਸ ਕਰੋ ਜੀ ਮਦਰ ਸਾਹਿਬ ਨੂੰ ਇੱਧਰ ਆ ਕੇ ਮੋਬਾਈਲ ਨੰਬਰ ਸ਼ੇਅਰ ਕਰਵਾਈਏ ਜੀ ਅੱਛਾ ਜੀ ਨੰਬਰ ਦੱਸੋ ਜਿਹੜਾ ਕਿ ਵਟਸਐਪ ਨੰਬਰ ਤੁਹਾਡਾ ਕਿਹੜਾ ਹੈ ਕਿ ਵਟਸਐਪ ਨੰਬਰ 0300 ਜੀ 194 94 97 ਤੁਹਾਡੀ ਸਕਰੀਨ ਤੇ ਮਦਰ ਸਾਹਿਬ ਦਾ ਮੋਬਾਈਲ ਨੰਬਰ ਆ ਚੁੱਕਾ ਜੀ ਚੁਲਿਸਤਾਨੀ ਸਾਹਿਵਾਲ ਬਛੜੀਆਂ ਦੇ ਐਕਸਪਰਟ ਨੇ ਇਹਨਾਂ ਦੇ ਪੁਆਇੰਟ ਤੇ ਐਟ ਅ ਟਾਈਮ 25-30 ਜਾਨਵਰ ਇਸ ਤਰ੍ਹਾਂ ਦੇ ਮੌਜੂਦ ਹੁੰਦੇ ਨੇ ਪਾਕਿਸਤਾਨ ਭਰ ਦੇ ਵਿੱਚ ਕਾਰਗੋ ਦੀ ਸਹੂਲਤ ਵੀ ਦੇ ਰਹੇ ਨੇ ਰਾਬਤਾ ਕਰੋ ਬਾਕੀ ਸ਼ਰਤ ਸ਼ਰਾਇਤ ਇਹਨਾਂ ਨਾਲ ਤੁਸੀਂ ਮੋਬਾਈਲ 'ਤੇ ਤੈਅ ਕਰੋ ਆਪਣੀ ਦਹਿਲੀਜ਼ 'ਤੇ ਉੱਥੇ ਆਪਣੇ ਘਰ ਦੇ ਵਿੱਚ ਤੁਸੀਂ ਇਹਨਾਂ ਕੋਲ ਮੰਗਵਾ ਸਕਦੇ ਹੋ ਜੀ ਬਾਕੀ ਅਸੀਂ ਤੁਹਾਡੇ ਕੋਲ ਜਾਣਾ ਚਾਹੁੰਦੇ ਹਾਂ ਜੀ ਅੱਲਾ ਹਾਫਿਜ਼